guys, ਅਕਰਾਸ ਪਾਕਿਸਤਾਨ ਦੇ ਇਸ ਚੈਨਲ ਤੇ ਸਾਰਿਆਂ ਨੂੰ ਜੀ ਆਇਆਂ ਨੂੰ ਕਹਿੰਦੇ ਆ। ਮੈਂ ਇਰਫਾਨ ਅਫਜ਼ਲ ਸਦਰਾ, मैं हामी आवान ते उम्मीद करते हैं कि तुसी सारे खैरियत नाल होवोगे ते मेरी रब सच्ची तो दुआ है कि वो साढ़े सारे उत्ते अपना फजल ते करम रखे। ਸਰਦੀਆਂ ਦਾ ਐਂਡ ਹੈ ਤੇ ਬਦਲਾਂ ਬੜੀ ਕੋਸ਼ਿਸ਼ ਕੀਤੀ ਕਿ ਸਾਡੀ ਅਵਾਰਾਗਰਦੀ ਵੀ ਠੰਡੀ ਹੋ ਜੇ, ਪਰ ਸੂਰਜ ਝਾਤੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਅਸੀਂ ਵੀ ਕਮਰ ਕੱਸਣੀ ਸ਼ੁਰੂ ਕਰ ਦਿੱਤੀ। ਪਰ हामी आवान ਦੀ ਕਮਰ ਨਹੀਂ, ਚੂੰਕਿ ਕਮਰਾ ਹੈ, इस वजह तो ये इतनी रस्सी नहीं मिल सकी कि कमर कसी जा सके। सड़दे ही रहना, वीडियो वाल ध्यान दिओ तुसी, नहीं तो तुहाडी कमरी दा भी चूरा बन जाना। अच्छा यार गुस्से ना हो। अज दी साडी वीडियो है कटास राज मंदिर दे बारे च। आओ राजा निसार ने मैनू कॉल करके दस्सिया सी कि असी कटास राज चले, मेरे मुँह चों भी निकल गया कि ऐ नानके जा रहे हो। ਉਹਨੇ ਫਿਰ ਪਤਾ ਨਹੀਂ ਕਾਲ ਕਿਉਂ ਕੱਟ ਦਿੱਤੀ। ਉਹਦਾ ਬਣਦਾ ਵੀ ਸੀ, ਤੁਸੀਂ ਉਹਦੇ ਨਾਲ ਕੀਤੀ ਐ ਇੰਜ। ਆਓ ਫਿਰ ਵੀਡੀਓ ਵੱਲ ਚੱਲਦੇ ਹਾਂ, ਬਾਕੀ ਗੱਲਾਂ ਉੱਥੇ ਕਰਾਂਗੇ। ਮੈਨੂੰ ਵੀ ਲੈ ਜਾਓ। ਚਲੋ ਤੁਸੀਂ ਤੇ ਕਿਹੜਾ ਵੀਡੀਓ 'ਚ ਹੋਣਾ, ਤੁਸੀਂ ਤੇ ਬੈਕਗ੍ਰਾਉਂਡ 'ਚ ਹੀ ਹੋਣਾ। ਚਲੋ ਜੀ ਚੱਲਦੇ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸਫ਼ਰ ਸ਼ੁਰੂ ਕਰਨ ਤੋਂ ਪਹਿਲੇ ਦੁਆ ਕੀਤੀ ਕਿ ਸਾਡਾ ਇਹ ਸਫ਼ਰ ਖੈਰ ਖੈਰੀਅਤ ਨਾਲ ਮੁਕੰਮਲ ਹੋਵੇ। ਸਵੇਰ ਦੇ 6:30 ਵਜੇ ਨੇ ਤੇ ਅਸੀਂ ਨਿਕਲ ਪਏ ਹਾਂ। बेरा रोड बिल्कुल साफ तो सुनसान है, तो इस ते बाइक नसान का वक्रा ही मज़ा आ रहा है। असी कटास राज मंदिर जाना है तो प्रोग्राम यही तय पाया है कि बेरा तो बेड़ी ते मोटरसाइकिल रख के दरिया झेलम पार करिए। मेरे नाल संगी शाह नवाज ते राजा नसार जा रहे ने ते उन्हों का ज़रा भी दिल नहीं कर रहा कि दरिया इंज पार करिए, पर मैं मजबूर किया होया है। हामी आवान की गैर मौजूदगी की वजह तो राजा नसार नूं वज़ीर खजाना ते खुराक बनाया है। अल्लाह खैर ही करे। बेरा मोटरवे पुल आ गया जी। पुल का बड़ा खूबसूरत नज़ारा तुहाडे सामने है। सरसब्ज़ ते शादाब मंजर, हर पासे हरियाली नज़र आ रही है। इत्थे थोड़ा जा रुक के तुहानू मोटरवे का नज़ारा कराने हैं। असी भेरा पहुँच चुके हैं तो यह मशहूर जनरल शेर शाह सूरी की बनाई हुई मस्जिद है। असी चूँकि अगे जाना है, लिहाजा इस मस्जिद के बारे किसी और वीडियो तुहानू दसांगे। फिलहाल नाश्ता करना है, पर चज का नाश्ता भी नहीं लभ रहा। पराए घरों तो उठ नहीं लभदा ते सानू भेरा तो नाश्ता नहीं लभ रहा। मजबूरन एक ढाबे ते बैठ के नाश्ता किया ते शाह नवाज ते राजा नसार नूं दरिया पार करन दा हौसला दिता। दोनों के मूँह लमक के धुन्नी तक आ गए सी ते वो भी कैदियों की तरह मेरे नाल ना टुर पे। भेरा तो नाश्ता करके निकले हैं तो हम कच्चे पक्के राह ते चलदे हैं दरियाल जा रहे हैं। ये राह विच जिहड़ा खोता नज़र आया ना, इसी खोते वर्गी जिंदगी तो चल के असी सफ़र ते निकल गए हैं। लो जी दरिया आ गया। बेड़ी वाला स्टेशन हले दूर है।
ਤੇ ਅਸੀਂ ਉਸ ਸਟੇਸ਼ਨ ਨਾਲ ਚੱਲਦੇ ਹਾਂ। ਮੈਂ ਕਿ ਮੈਨੂੰ ਲੱਗਦਾ ਉੱਥੋਂ ਲੈਣੀ ਪੈਣੀ ਉਹ ਅੱਗੇ ਲਓ ਜੀ, ਬੇੜੀ ਦਾ ਸਟੇਸ਼ਨ ਆ ਗਿਆ ਤੇ ਰਾਜਾ ਨਸਾਰ ਤੇ ਸ਼ਾਹਨਵਾਜ਼ ਨੂੰ ਇੰਜ ਲੱਗ ਰਿਹਾ ਜਿਵੇਂ ਉਹਨਾਂ ਦਾ ਆਖਰੀ ਟਾਈਮ ਆ ਗਿਆ। ਬੇੜੀ ਦੂਜੇ ਕਿਨਾਰੇ ਤੋਂ ਆ ਰਹੀ ਹੈ। ਇਸ ਦੌਰਾਨ ਮੈਂ ਦੋਵਾਂ ਸੰਗੀਆਂ ਨੂੰ ਹੌਸਲਾ ਦਿੱਤਾ ਕਿ ਬੇੜੀ ਆਉਂਦੇ ਹੀ ਅੱਲਾ ਦਾ ਨਾਮ ਲੈ ਕੇ ਮੋਟਰਸਾਈਕਲਾਂ ਸਮੇਤ ਚੜ੍ਹ ਜਾਣਾ। ਰਾਜਾ ਨਸਾਰ ਮਲਾਹ ਦੇ ਸਿਰ ਤੇ ਖਲੋਤਾ ਰਿਹਾ ਕਿ ਬੇੜੀ ਉਲਟ ਗਈ ਤੇ ਉਹ ਮਲਾਹ ਤੇ ਚੜ੍ਹ ਕੇ ਦਰਿਆ ਪਾਰ ਕਰ ਲੇਗਾ। ਤੇ ਸ਼ਾਹਨਵਾਜ਼ ਦਿਲੀ ਦਿਲ 'ਚ ਮੈਨੂੰ ਪਾਰ ਲੰਘਾ ਦੇ ਵੇੜਿਆ ਮਿੰਨਤਾਂ ਤੇਰੀਆਂ ਕਰਦੀ ਦਾ ਵਿਰਦ ਕਰਦਾ ਰਿਹਾ। ਦਰਿਆ ਪਾਰ ਕਰਕੇ ਅਸੀਂ ਪਿੰਡ ਦਾਦਨ ਖਾਨ ਵੱਲ ਮੂੰਹ ਕਰ ਲਿਆ। ਦਰਿਆ ਦੇ ਦੂਜੇ ਪਾਸੇ ਵਾਲੀਆਂ ਸੜਕਾਂ ਦਾ ਹਾਲ ਸਾਡੇ ਪਾਸੇ ਦੀਆਂ ਸੜਕਾਂ ਨਾਲੋਂ ਵੀ ਗਿਆ ਗੁਜ਼ਰਿਆ ਸੀ। ਮੁਫਤ ਦਾ ਪਾਊਡਰ ਲਵਾਉਂਦੇ ਰਹੇ ਤੇ ਸਫ਼ਰ ਕਰਦੇ ਰਹੇ। ਰਸਤਾ ਹੌਲੇ ਹੌਲੇ ਸੋਹਣਾ ਹੁੰਦਾ ਜਾ ਰਿਹਾ ਹੈ। ਪਹਾੜਾਂ 'ਤੇ ਸਫ਼ਰ ਦਾ ਆਪਣਾ ਹੀ ਮਜ਼ਾ ਹੈ ਤੇ ਉਹ ਵੀ ਬਾਈਕ 'ਤੇ ਹੋਵੇ ਤੇ ਗੱਲ ਹੀ ਵੱਖਰੀ ਹੈ। ਪਹਾੜਾਂ ਦੇ ਦਰਮਿਆਨ ਵਾਦੀਆਂ ਤੇ ਤਾਜ਼ਾ ਹਵਾ ਨੇ ਤਾਂ ਸਾਨੂੰ ਤਾਜ਼ਾ ਦਮ ਕੀਤੀ ਰੱਖਿਆ। ਲੋ ਜੀ, ਅਸੀਂ ਚੋਆ ਸੈਦਨ ਸ਼ਾਹ ਤੋਂ ਨਿਕਲ ਕੇ ਆਪਣੀ ਮੰਜ਼ਿਲ ਕਟਾਸ ਰਾਜ ਮੰਦਰ ਪਹੁੰਚ ਗਏ ਹਾਂ। ਇਰਾਦਾ ਅਸੀਂ ਇਹ ਕੀਤਾ ਕਿ ਪਹਿਲੇ ਮੋਟਰਸਾਈਕਲ ਖਿਲਾਰੀਏ ਪਾਰਕਿੰਗ ਵਿੱਚ ਤੇ ਉਸ ਤੋਂ ਬਾਅਦ ਪੇਟ ਪੂਜਾ ਤੇ ਫਿਰ ਕੰਮ ਦੂਜਾ। ਤੇ ਸਾਡੇ ਵਜ਼ੀਰੇ ਖਜ਼ਾਨਾ ਤੇ ਖੁਰਾਕ ਨੇ ਜਲੇਬੀਆਂ, ਪਕੌੜੇ, ਫਿੰਗਰ ਚਿਪਸ ਅੱਧ ਪਾ ਤੇ ਇੱਕ ਕੱਪ ਚਾਹ ਦਾ ਆਰਡਰ ਦੇ ਕੇ ਹਾਤਮ ਤਾਈ ਦੀ ਕਬਰ ਨੂੰ ਦੁਲੱਤੀਆਂ ਮਾਰੀਆਂ। ਹੋਟਲ ਵਿੱਚ ਬਹਿਣ ਦੀ ਜਾਹ ਨਹੀਂ ਸੀ, ਮਜਬੂਰਨ ਅਸੀਂ ਬਾਹਰ ਹੀ ਬੈਠੇ ਰਹੇ ਤੇ ਉੱਥੇ ਪਕੌੜਿਆਂ ਦੇ ਨਾਲ ਧੂੜ ਘੱਟਾ ਮਿੱਟੀ ਖਾਂਦੇ ਰਹੇ, ਜਿਸ ਤੋਂ ਬਾਅਦ ਮੰਦਰ ਵੱਲ ਮੂੰਹ ਕੀਤਾ। ਕਟਾਸ ਰਾਜ ਜ਼ਿਲ੍ਹਾ ਚਕਵਾਲ ਦੀ ਤਹਿਸੀਲ ਕਲਰਕਾਰ ਦੇ ਪਿੰਡ ਚੋਆ ਸੈਦਨ ਸ਼ਾਹ ਦੀਮਾ ਰੋਡ 'ਤੇ ਵਾਕਿਆ। ਬਾਜ਼ ਮੋਰਖੀਨ ਦੇ ਨਜ਼ਦੀਕ ਇਹਦੀ ਤਾਰੀਖ 2 ਤੋਂ 3000 ਕਬਲੇ ਮਸੀਹ ਹੈ ਤੇ ਬਾਜ਼ ਮੋਰਖੀਨ ਇਸ ਨੂੰ 5000 ਕਬਲੇ ਮਸੀਹ ਦੱਸਦੇ ਨੇ। ਮਸ਼ਹੂਰ ਮੁਅਰਖ ਅਲ ਬੈਰੂਨੀ ਨੇ ਆਪਣੀ ਕਿਤਾਬ ਦੇ ਵਿੱਚ ਇਸ ਦਾ ਅਰਸਾ 2 ਤੋਂ
300 ਕਬਲੇ ਮਸੀਹ ਦਾ ਦੱਸਿਆ। ਕਟਾਸ ਰਾਜ ਮੰਦਰ ਦੀ ਤਾਮੀਰ ਹਿੰਦੂਆਂ ਦੀ ਕਿਤਾਬ ਮਹਾਭਾਰਤ ਦੇ ਮੁਤਾਬਿਕ ਪਾਂਡੂ ਬਰਾਦਰਾਨ ਨੇ ਕੀਤੀ ਔਰ ਆਪਣੀ ਜਲਾਵਤਨੀ ਦਾ ਤਕਰੀਬਨ 12 ਸਾਲ ਦਾ ਅਰਸਾ ਇਸ ਜਗ੍ਹਾ 'ਤੇ ਰਹਿ ਕੇ ਗੁਜ਼ਾਰਿਆ। ਇੱਥੇ ਆਉਂਦਿਆਂ ਹੀ ਉਹਨਾਂ ਦਾ ਸਾਹਮਣਾ ਗੈਰ ਇਨਸਾਨੀ ਮਖਲੂਕ ਯਕਸ਼ਾ ਨਾਲ ਹੋਇਆ ਅਤੇ ਪਾਂਡੂਆਂ ਦੇ ਛੋਟੇ ਭਾਈ ਨੇ ਯਕਸ਼ਾ ਦੀ ਬੁਝਾਰਤ ਨੂੰ ਹੱਲ ਕਰਕੇ ਅਤੇ ਆਪਣੇ ਜਿਹੜੇ ਬਾਕੀ ਭਾਈ ਹੈ ਸਨ ਉਹਨਾਂ ਦੀ ਜਾਨ ਬਚਾਈ ਅਤੇ ਉਸ ਤੋਂ ਬਾਅਦ ਇਸ ਮੰਦਰ ਦੀ ਤਾਮੀਰ ਸ਼ੁਰੂ ਕੀਤੀ। ਕਟਾਸ ਰਾਜ ਸਿਰਫ ਇੱਕ ਮੰਦਰ ਦਾ ਨਾਮ ਨਹੀਂ ਬਲਕਿ ਇਸ ਦੇ ਅੰਦਰ ਹੋਰ ਵੀ ਇਮਾਰਤਾਂ ਨੇ, ਜਿਵੇਂ ਕਿ 12 ਦਰੀ ਯਾਨੀ ਕਿ ਹਵਨ ਕੁੰਡ, ਅੰਮ੍ਰਿਤ ਕੁੰਡ, ਮੁਕੱਦਸ ਚਸ਼ਮਾ ਵੀ ਉਸ ਨੂੰ ਕਿਹਾ ਜਾਂਦਾ ਹੈ। ਇਹ ਹਰੀ ਸਿੰਘ ਨਲਵਾ ਦੀ ਹਵੇਲੀ ਹੈ ਜਿਹੜਾ ਰਣਜੀਤ ਸਿੰਘ ਦਾ ਜਰਨੈਲ ਸੀ। ਇਸ ਦੇ 8 ਕਮਰੇ ਨੇ, 2 ਮੰਜ਼ਲਾ ਇਮਾਰਤ ਹੈ। ਇਹ ਇੱਥੋਂ ਦਾ ਮਸ਼ਹੂਰ ਤਾਲਾਬ ਹੈ ਜਿਸ ਦੇ ਬਾਰੇ ਵਿੱਚ ਹਿੰਦੂਆਂ ਦਾ ਅਕੀਦਾ ਹੈ ਕਿ ਜਦੋਂ ਸ਼ਿਵਾ ਦੇਵਤਾ ਦੀ ਬੀਵੀ ਸਤੀ ਫੌਤ ਹੋ ਗਈ ਅਤੇ ਉਸਦੀ ਜੁਦਾਈ ਦੇ ਗਮ ਵਿੱਚ 2 ਆਂਸੂ ਗਿਰੇ ਸ਼ਿਵ ਜੀ ਦੀ ਅੱਖਾਂ 'ਚੋਂ, ਅਤੇ ਇੱਕ ਤਾਲਾਬ ਇੱਥੇ ਬਣਿਆ ਅਤੇ ਇੱਕ ਅਜਮੇਰ ਸ਼ਰੀਫ ਵਿੱਚ। ਇੱਥੇ ਸ਼੍ਰੀ ਸ਼ਿਵ ਜੀ ਦਾ ਮੰਦਰ ਵੀ ਹੈ। ਇਹ ਉਸ ਦਾ ਅੰਦਰੂਨੀ ਮੰਜ਼ਰ ਜਿੱਥੇ ਸ਼ਿਵਲਿੰਗ ਮੌਜੂਦ ਹੈ। ਇਹ ਬੈਰੂਨੀ ਮਨਾਜ਼ਰ ਹਨ ਕਟਾਸ ਰਾਜ ਦੇ ਇਮਾਰਤ ਦੇ। ਵਾਪਸੀ ਦੇ ਸਫ਼ਰ 'ਤੇ ਮੇਰੇ 3 ਇਡੀਅਟਸ ਸਾਥੀਆਂ ਨੇ ਰਸਤਾ ਤਬਦੀਲ ਕੀਤਾ ਔਰ ਵਿਕਟੋਰੀਆ ਪੁਲ ਵਾਲੀ ਸਾਈਡ ਤੋਂ ਆਏ ਨੇ। ਵਿਕਟੋਰੀਆ ਪੁਲ ਬਰਤਾਨਵੀ ਰਾਜ ਦੇ ਵਿੱਚ ਤਾਮੀਰ ਕੀਤਾ ਗਿਆ ਸਭ ਤੋਂ ਪੁਰਾਣਾ ਪੁਲ ਹੈ ਜਿਹੜਾ ਦਰਿਆ ਜੇਹਲਮ ਦੇ ਉੱਤੇ 1887 ਦੇ ਵਿੱਚ ਤਾਮੀਰ ਕੀਤਾ ਗਿਆ। ਇਹ ਪੁਲ ਰੇਲ ਗੱਡੀ ਦੇ ਗੁਜ਼ਰਨੇ ਦੇ ਵਾਸਤੇ ਤਾਮੀਰ ਕੀਤਾ ਗਿਆ ਜਿਹੜਾ ਕਿ ਮਲਕਵਾਲ ਜੰਕਸ਼ਨ ਨੂੰ ਚੱਕ ਨਿਜ਼ਾਮ ਦੇ ਨਾਲ ਮਿਲਾਉਂਦਾ ਹੈ ਔਰ ਚੱਕ ਨਿਜ਼ਾਮ ਹਰਨਪੁਰ, ਪਿੰਡ ਦਾਦਨ ਖਾਨ, ਸਰੋਬਾ, ਲਿੱਲਾ, ਕੰਦਵਾਲ, ਢਾਕ ਅਤੇ ਰਾਜੜ ਤੋਂ ਇਹ ਰੇਲਵੇ ਲਾਈਨ ਗੁਜ਼ਰ ਕੇ ਅਤੇ ਖੁਸ਼ਾਬ ਜੰਕਸ਼ਨ ਤੱਕ ਜਾਂਦੀ ਹੈ। ਟ੍ਰੇਨ ਦੀ ਪਟੜੀ ਦੇ ਨਾਲ ਲੋਕਾਂ ਦੇ ਆਮਦੋ ਰਫਤ ਵਾਸਤੇ ਦੋਵਾਂ ਸਾਈਡਾਂ 'ਤੇ ਛੋਟੇ ਛੋਟੇ ਰਸਤੇ ਬਣਾਏ ਗਏ ਨੇ ਜਿਨ੍ਹਾਂ ਉੱਤੇ ਪੈਦਲ, ਮੋਟਰਸਾਈਕਲ ਅਤੇ ਰਕਸ਼ੇ 'ਤੇ ਸਫ਼ਰ ਕੀਤਾ ਜਾ ਸਕਦਾ ਹੈ। 1939 ਦੇ ਵਿੱਚ ਇਸ ਨੂੰ ਨਾਕਾਬਲੇ ਆਮਦੋ ਰਫਤ ਕਰਾਰ ਦੇ ਦਿੱਤਾ ਗਿਆ ਸੀ, ਲੇਕਿਨ ਅਸੀਂ ਤਾਂ ਹਾਲ ਅੱਲਾ ਦੇ ਆਸਰੇ 'ਤੇ ਇਸ ਨੂੰ ਕਾਬਲ ਇਸਤੇਮਾਲ ਸਮਝ ਕੇ ਅਤੇ ਇਸ ਉੱਤੇ ਚੱਲਦੇ ਹਾਂ। ਦੋਨਾਂ ਸਾਈਡਾਂ 'ਤੇ ਪਹਿਲੇ ਲੱਕੜੀ ਦੇ ਡਲਾਕ ਰੱਖੇ ਸਨ ਜਿਹੜੇ ਕਿ ਖਸਤਾ ਹੋ ਜਾਣੇ ਤੋਂ ਬਾਅਦ ਇਸ ਉੱਤੇ ਹੁਣ ਲੋਹੇ ਦੀ ਮੋਟੀ ਚਾਦਰ ਪਾਈ ਗਈ ਹੈ। ਅੰਗਰੇਜ਼ ਫਨ ਤਾਮੀਰ ਦਾ ਸ਼ਾਹਕਾਰ ਇਹ ਪੁਲ ਅੱਜ ਵੀ ਆਪਣੀ ਪੂਰੀ ਜਾਓ ਹਸ਼ਮਤ ਦੇ ਨਾਲ ਕਾਇਮ ਹੈ।
ਲੋ ਜੀ, ਮੇਰੇ 3 ਇਡੀਅਟ ਸਾਥੀ ਖੈਰ ਖਰੀਅਤ ਨਾਲ ਬਲਵਾਲ ਪਹੁੰਚ ਚੁੱਕੇ ਨੇ। ਮੈਂ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਅਗਰ ਤੁਸੀਂ ਸਾਡਾ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਫੌਰਨ ਸਾਡਾ ਚੈਨਲ ਸਬਸਕ੍ਰਾਈਬ ਕਰੋ। ਘੰਟੀ ਦਾ ਨਿਸ਼ਾਨ ਤੁਹਾਨੂੰ ਨਜ਼ਰ ਆ ਰਿਹਾ ਹੋਣਾ, ਇਸ ਨਿਸ਼ਾਨ ਉੱਤੇ ਆਪਣੇ ਕੁਆਰੇ ਹੱਥਾਂ ਨਾਲ ਤੇ ਸ਼ਾਦੀशुदा ਹੱਥਾਂ ਨਾਲ ਕਲਿੱਕ ਕਰਕੇ ਤੇ ਸਾਡੀ ਘੰਟੀ ਵੀ ਵਜਾ ਦਿਓ। ਅਗਲੀ ਵੀਡੀਓ ਤੱਕ ਸਾਨੂੰ ਇਜਾਜ਼ਤ ਦਿਓ। ਰੱਬ ਰਾਖਾ।